ਗੁਜ਼ਾਰੇ ਸੀ ਅਸੀਂ ਨੂੰਹ ਦਾ ਅਤੇ ਸੱਸ ਦਾ ਝਗੜਾ ਕਿਉਂ ਰਹਿ ਵੇਂਦੇ? ਨੂੰਹ ਸੱਸ ਦਾ ਝਗੜਾ ਇਵੇਂ ਰਹਿ ਵੇਂਦੇ ਜੋ ਸੱਸ ਬਾਹਰ ਜਿਹੜੇ ਪੁੱਤਰ ਜਿਹੜੇ ਉਕੂ ਪਾਲੇ ਉਕੂ ਚੇਟੇ ਉਕੂ ਮਾਸ਼ਾਅੱਲਾ ਵੱਡਾ ਥੀ ਹੈ, ਉਹ ਪਿੱਛੇ ਰੋਜ਼ਗਾਰੀ ਵਾਲਾ ਥੀ ਹੈ, ਵਾਲਾ ਉਹ ਜਵਾਨ ਥੀ ਗਏ, ਜਵਾਨ ਜੋ ਥੀ ਗਏ ਵਾਲਾ ਉਹਦੀ ਸ਼ਾਦੀ ਕੀਤੀ ਹੈ, ਉਹਦਾ ਕਾਰੋਬਾਰ ਲੱਗ ਗਏ, ਉਹਦੀ ਵੱਲ ਸ਼ਾਦੀ ਥੀ ਗਈ ਹੈ। ਸ਼ਾਦੀ ਜੋ ਥਈ ਹੈ ਘਰ ਲਈ ਜੋ ਆਉਂਦੀ ਹੈ ਉਹ ਆਉਂਦੀ ਸਿਰਫ ਮਾਲਿਕ ਮਾਇਆ ਪਾਲੇ ਮੈਂ ਵੇ ਚੇਚੇ ਮੈਂ ਵੇ ਵੱਡੇ ਮੈਂ ਕੀਤੇ, ਉਹ ਕੋਈ ਇਹੋ ਜਿਹੀ ਸ਼ਾਇਦ ਲਿਖ ਲੈਂਦੀ ਹੈ ਜੋ ਉਹ ਮਾਂ ਪਿਓ ਕੋ ਪੁੱਤਰ ਉਹ ਭੁਲਾ ਦਿੰਦੇ, ਉਹ ਭੁੱਲ ਗਿਆ ਮਾਂ ਪਿਓ ਆਪਣਾ ਵੀ ਉਹ ਵਧਣ ਉਹਨਾਂ ਕੋ ਭੁਲਾ ਦਿੰਦੇ। ਮਤਲਬ ਇਹ ਇਹਨਾਂ ਦਾ ਝਗੜਾ ਇਥਾ ਹੋ ਕੇ ਰਹਿ ਵੇਂਦੇ ਪਿੱਛੇ ਵਾਲਾ ਜਲੇ ਮਾਂ ਸੋਦੀ ਹਾਰ ਬੈਠੀ ਅਧਾਰਾ ਨਾ ਕਰ ਵਾਲਾ ਉਹ ਜੀਤ ਬੈਠੀ ਪਿੱਛੇ ਵਾਲਾ ਆ ਸ਼ੁਰੂ ਥੈ ਸਹੁਰੇ ਕੋ, ਸਹੁਰੇ ਕੋ ਜੋ ਸ਼ੁਰੂ ਥਈ ਸਹੁਰੇ ਪਿੱਛੇ ਨਹੀਂ ਬਣਦਾ, ਉਹ ਰੋਟੀ ਛੋੜੇ ਕੋ ਮਿਲ ਸੀ ਕੋਈ ਪਰੂਥੀ ਮਰੂਥੀ ਕੋਈ ਫਸਤਾ ਜਿਵੇਂ ਕੱਟ ਛੋੜੇ ਇਵੇਂ ਨਿਕਲ ਸੀ ਫਸਤਾ। ਇਹਨਾਂ ਦਾ ਝਗੜਾ ਇਹੋ ਰਹਿ ਵੇਂਦੇ ਜੋ ਨੂੰਹ ਅਤੇ ਸੱਸ ਦਾ ਇਹੋ ਝਗੜਾ ਰਹਿ ਵੇਂਦੇ, ਉਹ ਆਦੀ ਮੈਂ ਪਾਲਿਆ ਮੈਂ ਚੇਟਿਆ ਮੈਂ ਵੱਡਾ ਅੱਲਾਹ ਕੀਤੇ ਪੜ੍ਹਾਇਆ ਮੈਂ ਸਾਰਾ ਉਹ ਨੂੰਹ ਜੋ ਅਸੀਂ ਆਪਣੇ ਮਾਂ ਪਿਓ ਘਰ ਸਾਰਾ ਛੋੜ ਆਉਂਦੀ ਹੈ ਉਹਦਾ ਹੀ ਹੱਕ ਬਣਦਾ ਉਹ ਘਰ ਵਾਲਾ ਸਹੀ ਮਿਲੇ ਸਹੀ ਰੱਖੇ ਜਾਂ ਉਹੀ ਤਾਂ ਹੱਕ ਉਹਦਾ ਹੱਕ ਬਣਦੇ ਉਹ ਮਗਰ ਸੱਸ ਕਰੇ ਉਹ ਉੱਤਰ ਮੰਗਦੀ ਹੈ ਉਹ ਜਾਂ ਥੀ ਗਈ ਡਾਢੀ ਥੀ ਵੈਂਦੀ ਹੈ। ਤੁਹਾਡੇ ਖਿਆਲ ਹੈ ਹੁਣ ਅੱਜ ਕੱਲ੍ਹ ਸੱਸਰੋਂ ਹੀਣਿਆ ਨੂਹਰੀ ਡਾਢਿਆਂ ਸਹੀ ਪੁਰਾਣਾ ਜ਼ਮਾਨਾ ਹੁਣ ਦਾ ਜ਼ਮਾਨਾ ਜਿਹੜਾ ਹੁਣ ਸਸਰੂ ਨੂਹਰੀ ਡਾਢਿਆਂ ਥਾਂ ਬੈਠੇ ਨੇ, ਸਸਰੂ ਜਦੋਂ ਚੋਰ ਬੜਿਆ ਲੁਕ ਜਾ ਵਜੇਰੀ ਵੇ ਪੁੱਤਰ ਦੜਕੇ ਨੇ ਸੀ ਨੂਹ ਦੇ ਅੱਗੋਂ ਫਿਸ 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 ਕਰੇ ਦੀ ਜਾਂ ਸੋੜਾ ਲੈ ਦੀ ਨੂਹ ਕੋ ਖੁਸ਼ ਕਰ ਛੁੱਟੇ ਰਹੀ ਨੂਹ ਖੁਸ਼ ਤੇ ਕਿਉਂ ਜੋ ਰੋਟੀ ਪਕਾ ਰਹੇ ਦੀ ਏ ਨੂਹ ਵਾਲਾ ਖਿਦਮਤ ਕਰੇ ਦੀ ਏ ਪੋਤਰ ਦਿੱਤੀ ਜਾਂ ਨੂੰਹ ਦਾ ਹੁਣ ਤੁਹਾਡਾ ਬਿਆਨ ਇਹੋ ਹੈ ਕਿ ਵੀ ਸੱਸ ਨੂੰਹ ਦਾ ਜਿਹੜਾ ਸਾਰੀ ਜ਼ਿੰਦਗੀ ਰਹਿ ਵੇ ਸੀ ਸੀ ਦਿਲ ਦੇ ਵਿੱਚ ਮੁਨਾਫਕਤ ਇੱਕ ਵੇ ਤੇ ਰੱਖੀ ਰਹਿ ਵੇ ਮੁਨਾਫਕਤ ਰਹਿ ਵੇ ਦੀ ਉਹਦੀ ਅੱਬੇ ਡਾਢੀ ਸੀ ਉਹਦੀ ਅੱਬੇ ਡਾਢੀ ਸੀ ਦਿਲ ਸਾਫ਼ ਨਾ ਤੇ ਸਨ ਦਿਲ ਸਾਫ਼ ਕੱਤਰ ਨਾ ਤੇ ਸੀ ਕੰਬਰ ਵੱਜ ਸਾਫ਼ ਕਰੇ ਸੀ ਇਹਨੇ ਕੋਈ ਇਹ ਨਹੀਂ ਕਰੇ ਜਾਂਦਾ ਪੁਰਾਣੇ ਬੰਦੇ ਹੋ ਸਹੀ ਜ਼ਿੰਦਗੀ ਹੁਣ ਮਾਸ਼ਾਅੱਲਾ ਗੁਜ਼ਾਰੀ ਬੈਠੋ ਤਜਰਬਾ ਬਹੁਤ ਜ਼ਿਆਦਾ ਸਾਰੇ ਤਜਰਬੇ ਕੀਤੀ ਬੈਠੋ ਅੱਜ ਕੋਈ ਹਾਲ ਦੱਸੋ ਸਹੀ ਬਿਲੀ ਅੱਛਾ ਮੁਨਾਫਕਤ ਰਹਿ ਵਜੇ ਹਾਂ ਦਿਲ ਦੀ ਸਫਾਈ ਨਾ ਥੀ ਵੇ ਬਾਹਰੋ ਹਾਲਾਤ ਕਿਵੇਂ ਬਿਹਤਰ ਥੀ ਸਕਦੇ ਬਾਹਰੋ ਹਾਲਾਤ ਹੀ ਵੇ ਥੀ ਸਕਦੇ ਜੋ ਨੋ ਹੱਥ ਫੇਰੀ ਜਾਵੇ ਸੱਸ ਦੇ ਕਤਰਾ ਠੀਕ ਮੁਨਾਫਕਤ ਦੇ ਨਾਲ ਉਹ ਪਿੱਛੇ ਵਾਲਾ ਉਹ ਹਾਲਾਤ ਵਾਲਾ ਠੀਕ ਥੀ ਵੇ ਤੇਰਾ ਅੱਛਾ ਠੀਕ ਥੀ ਵੇ ਤੇਰੀ ਇਹ ਨਹੀਂ ਥੀ ਦੇ ਠੀਕ ਆਹ